ਪਹਿਲਾਂ ਤਾਂ ਤੁਹਾਡੇ ਘਰ ਦਾ ਕੰਮ ਕਰਦੀ ਹੈ ਮੈਂ ਕਿਤੇ ਜਾ ਉਹਨੂੰ ਮਾਰਦੀ ਆ ਤਾਂ ਨਹੀਂ ਪਤਾ ਸਾਨੂੰ ਤੁਹਾਡੇ ਘਰ ਵੀ ਜਾਣਾ ਹੈ ਬਹੁਤ ਵਧੀਆ ਲੱਗਿਆ ਇਹ ਸਾਰੀਆਂ ਸੋਹਣੀਆਂ ਲੱਗਣਗੀਆਂ ਚੱਲ ਤੇਰਾ ਬਾਹਰ ਲੋਕਾਂ ਨੂੰ ਨਹੀਂ ਦਿਖਦਾ ਜਿਹੜੇ ਆਪਣੇ ਮੋਟੀਵੇਸ਼ਨ ਲੱਗੇ ਨਾ ਪੰਚਾਇਤ ਵਾਲੇ ਵਾਲੀਬਾਲ ਦਾ ਗਰਾਊਂਡ ਨਾ ਬਣਾ ਲਈਏ ਯਾਰ ਪਰ ਉਹਨੇ ਲੱਖੇ ਦਾ ਕਬਜ਼ਾ ਕੀਤਾ ਹੋਇਆ ਤਾਂ ਕੀ ਹੈ ਪਿਛਲੇ ਹਫਤੇ ਮੈਨੂੰ ਬਿਮਾਰ ਬੱਕਰੀ ਕੋਈ ਸੀ ਯਾਰ ਪਰ ਲੱਖਾਂ ਬਦਮਾਸ਼ ਬੰਦਾ ਹੈ ਕਿਉਂ ਭਲਵਾਨਾ ਕੀ ਖਾਂਦਾ ਖਾਂਦਾ ਜਾਂਦਾ ਹੈ ਪੂਰਾ ਸੱਤ ਭਰਿਆ ਵਾਲੀਬਾਲ ਦਾ ਗਰਾਊਂਡ ਬਹੁਤ ਵਧੀਆ ਖਿਆਲ ਪਿੰਡ ਦੀ ਜਵਾਨੀ ਕਿਸੇ ਚੰਗੇ ਦਾ ਤੁਸੀਂ ਐਂ ਕਰੋ ਛੱਪੜ ਤੋਂ ਪਰੇ ਜਿਹੜੀ ਖਾਲੀ ਥਾਂ ਪਈ ਆ ਇਹ ਗੱਲ ਵੀ ਠੀਕ ਆ ਉੱਥੇ ਖੇਡੋ ਜਾ ਕੇ ਪਤਾ ਨਾ ਸ਼ਾਮ ਲੜਦੇ ਮੇਰਾ ਕਬਜ਼ਾ ਕਿਤੇ ਐਂ ਨਾ ਹੋਵੇ ਪਹਿਲੀ ਵਾਰੀ ਗਰਾਊਂਡ ਤਾਂ ਬਣ ਜੇ ਪਰ